अक्सर आप पिछे तो देखे होना पंजाब फ्लड्स बहुत ज़्यादा आए, फ्लड्स के नाल इन दिड़ियाँ होल्स आ जिथे इन दोरिया जिथे रेंदे से बरोज इन दूर भी पानी वड़ गया तो उतो फिर नैचुरली स्नेक बहर निकलिया तो बहर निकल के तो यह जड़िया घटनावान सामने आई। कहते भी बंदा सुता पिया हों नाल जाके पै जाता वो तो उदू बाद जो पासा लेंदा बंदा आदमी सुता पिया एकदम इन्हें बाइट करके चले जाना ए लगना भी जिम्मे मेरे मच्छर लड़िया या कि जिम्मे कीड़ी जा कड़ा उन्हें डंग मारिया तो इस तरह ये बड़ा फैटल हैगा। कई बंदे सुते रह जाते हैं कित भी कोई प्रॉब्लम आती है तो उस वक्त तुसी साडे नाल कंटैक्ट कर सकते हो। साडे बकायदा एक कैंप ऑफिस बनता वो 24 घंटे ओपरेटेबल आ। लेकिन मुश्किल की होंगी है जो क्रेट वड़दा कि पता ही नहीं लगता रात को वड़िया तो सवेरे ही पता लगता घबराहट हो रही है मतलब है कि कोई ना कोई स्नेक बाइट हो सकता। कोई तरीके ने जो सामने खतरा आ गया या तो लड़ लो या भज लो बाइट और फ्राइट। सो जेड़े इंडिया दे विच ने सामने उन्हां दा साडे कोल एंटी स्नेक वेनम अवेलेबल है। पिछले समय तो पंजाब विच सप दी इक नसल ने दहशत दा माहौल बनाया होया है। सोशल मीडिया उत्ते इस सप नाल जुड़ियां अनेकां पोस्टां वायरल हो रही ने। सुते पे बंदे नाल सो के ही बंदे नू दस लैंदा है ये सप अते कुछ ही पलां विच बंदा रब नू प्यारा हो जांदा है। सब तो वड्डी गल ए है कि बंदे नू पता ही नहीं लगता कि उसनू सप ने दस्या है। इस साइलेंट किलर बारे जंगली जीव विभाग विच वन मंडल अफसर कुलराज सिंह ने हैरान कुन खुलासे सांझे कीते ने। सर पिछले समय तो पंजाब दे विच जिहड़ा एक सप बारे काफ़ी जड़ियाँ अफवाह फैल रही ने ते आम तौर पर यह सप नू कॉमन क्रेट सप कह रहे हैं। सोशल मीडिया से काफ़ी ये पिक्चर भी वायरल हो रही ने ते इस दे नाल ही कहा जाता है कि यह जिहड़ा सप हैगा बहुत ज़्यादा खतरनाक है इतों तक कि कोबरा तो भी कितने वध खतरनाक है। तो पिछे जे कुछ घटनावां भी वापरिया ने मतलब जिदे विच इस सप दियां डसन दियां बाइट करन दियां घटनावां सामने आईयां ने ते एक दो जगह ते मौतां दे मामले भी सामने आए ने। तां इह पिछले कुछ समय तो ही जिहड़ा इह चर्चा बनिया इह सप ते असीं सब तो पहलां तुहाडे तो जानना चाहांगे कि जिहड़ा कॉमन क्रेट सप है ये मतलब है की है केड़ी नसल चों है ते मतलब इन्हां दिनां दे विच क्यों इहदे बारे चर्चा जिहड़ी है ज़्यादा हो रही है जी। सब तो पहलां दसांगा कॉमन क्रेट स्नेक जिहड़ा हैगा ये एक तरह दी इट इज़ वन ऑफ दी फोर मोस्ट पॉइजनस स्नेक्स जिहड़े अपने इत्थे पाए जांदे आ। अच्छा पहलां मैं दसणा चाहवां कित्थे पाए जांदे इस हर एक थां ते पाया जांदा जी इत्थों हिंदुस्तान तो लै के पंजाब तो लै के हिंदुस्तान दे विच बंगाल दैन बंगलादेश तक पाया जांदा और इत्थे इन्हां दा जिहड़ा हैबिटेट हैगा जी ये जंगल आ गए उत्थे आ खुले खेत आ गए उत्थे आ ते ईवन घरां दे विच भी अपना जिवें अपना गंद मंद पिया जां किते इट्टां पईयां जां होर ढेर पिया उत्थे भी पाए जांदे आ घरां दे विच क्रैविसिस उत्थे पाए जांदे आ। सो बड़ा ये डोसाइल स्नेक हैगा उदां दिन वेले नॉक्टर्नल स्नेक आपां कहांगे ये नॉक्टर्नल मीनस रात नूं ये ज़्यादा एक्टिव हुंदा दिने बिल्कुल ये डोसाइल स्नेक हुंदा। जिहड़ा तुसीं ये क्वेश्चन पुछिया भी ये अपना इन इस टाइम दे विच क्यों ज़्यादा इन्ने केसिस सामने आए आ बिल्कुल ठीक पुछिया तुसीं जी इदां आ भी ये जिहड़ा इहदा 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 जिहड़ा खाण पीण दा हैगा ये अपना उहनां ते जिहड़े चूहे रैट्स ने डड्डू ने ते उहनां ते ज़्यादा फीड करदा
ਅਤੇ ਅਕਸਰ ਆ ਪਿੱਛੇ ਤੁਸੀਂ ਦੇਖਿਆ ਹੋਣਾ ਪੰਜਾਬ 'ਚ ਫਲੱਡਸ ਬਹੁਤ ਜ਼ਿਆਦਾ ਆਏ, ਫਲੱਡਸ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਹੋਲਸ ਆ ਜਿੱਥੇ ਇਹਨਾਂ ਦੀ ਮੋਰੀਆਂ ਜਿੱਥੇ ਰਹਿੰਦੇ ਸੀਗੇ ਇਹ ਬਰੋਜ਼ ਇਹਨਾਂ ਦੀਆਂ, ਉਹਨਾਂ ਨੂੰ ਉਹਦੇ ਵਿੱਚ ਵੀ ਪਾਣੀ ਵੜ ਗਿਆ ਅਤੇ ਉੱਥੋਂ ਫਿਰ ਨੈਚੁਰਲੀ ਇਹ ਸਨੇਕ ਬਾਹਰ ਨਿਕਲਿਆ ਅਤੇ ਬਾਹਰ ਨਿਕਲ ਕੇ ਅਤੇ ਇਹ ਜਿਹੜੀਆਂ ਘਟਨਾਵਾਂ ਇਹ ਸਾਹਮਣੇ ਆਈਆਂ ਜੀ। ਅਤੇ ਮਤਲਬ ਇਹ ਪਾਣੀ ਵਾਲਾ ਸੱਪ ਤਾਂ ਨਹੀਂ ਹੈਗਾ ਜੀ? ਨਹੀਂ ਨਹੀਂ, ਇਟਸ ਨਾਟ ਏ ਵਾਟਰ ਸਨੇਕ, ਵਾਟਰ ਸਨੇਕ ਨਹੀਂ ਹੈਗਾ। ਜਿਵੇਂ ਕਿਹਾ ਜਾਂਦਾ ਕਿ ਜਿਹੜੇ ਹੜ੍ਹ ਆਏ ਨੇ ਉਹਨਾਂ ਦੇ ਨਾਲ ਪਹਾੜਾਂ ਤੋਂ ਰਹਿੰਦਾ ਹੁੰਦਾ ਸੀ ਉੱਤੇ ਰਾਹੀਂ, ਇੱਦਾਂ ਦੀ ਨਹੀਂ ਗੱਲ ਹੈਗੀ, ਮਤਲਬ ਹੈਬਿਟੈਟ ਡਿਸਟਰੋਏ ਹੋ ਗਿਆ, ਪਾਣੀ ਖੁੱਡਾਂ 'ਚ ਵੀ ਵੜ ਗਿਆ ਜੀ, ਠੀਕ ਹੈ ਨਾ ਜੀ। ਅਤੇ ਇਹ ਜਨਰਲੀ ਜਿਵੇਂ ਹੁੰਦੇ ਸਿਉਂਕ ਦੇ ਮਾਊਂਡਸ ਬਣੇ ਹੁੰਦੇ ਆ ਉੱਥੇ ਵੀ ਪਾਇਆ ਜਾਂਦਾ ਹੈ, ਉਹ ਵੀ ਸਾਰਾ ਕੁਝ ਡਿਸਟਰੋਏ ਹੋ ਗਿਆ। ਜਦੋਂ ਡਿਸਟਰੋਏ ਹੋਇਆ ਅਤੇ ਜਿਹੜਾ ਸਨੇਕ ਹੈਗਾ ਜਾਂ ਹੋਰ ਜਾਨਵਰ ਉਹ ਵੀ ਤਾਂ ਬਾਹਰ ਆ ਗਏ ਨਾ ਆਪਣੇ ਹੈਬਿਟੈਟਸ ਤੋਂ। ਅਤੇ ਮਤਲਬ ਇਹ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਪਾਇਆ ਜਾਂਦਾ, ਕੋਈ ਨਵਾਂ ਨਹੀਂ ਹੈ ਪੰਜਾਬ ਦੀ ਧਰਤੀ ਦੇ ਲਈ ਪਾਇਆ ਜਾਂਦਾ। ਅਤੇ ਮੇਨਲੀ ਆਪਾਂ ਜੇ ਗੱਲ ਕਰੀਏ ਕਿਹੜੇ ਏਰੀਆ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਕਿ ਜਨਰਲੀ ਸਾਰੀ ਥਾਂ ਪਾਇਆ ਜਾਂਦਾ? ਜਿਵੇਂ ਹੁਣ ਆਪਣਾ ਖੇਤ ਹੈਗੇ ਨੇ, ਹੁਣ ਜਿਵੇਂ ਖੇਤ ਅੱਜ ਕੱਲ੍ਹ ਝੋਨਾ ਲੱਗਿਆ ਹੋਇਆ ਖੇਤਾਂ ਦੇ ਵਿੱਚ, ਹੁਣ ਉੱਥੇ ਡੱਡੂ ਵੀ ਹੁੰਦੇ ਆ, ਡੱਡੂਆਂ ਨੂੰ ਵੀ ਇਹ ਖਾਂਦਾ ਹੈਗਾ ਜੀ। ਕਮਾਦ ਦੇ ਖੇਤ ਆ ਉਹਨਾਂ ਦੇ ਵਿੱਚ ਅਕਸਰ ਚੂਹੇ ਵਗੈਰਾ ਹੁੰਦੇ, ਚੂਹਿਆਂ ਨੂੰ ਵੀ ਖਾਂਦਾ ਹੈਗਾ ਜੀ। ਅਤੇ ਅਕਸਰ ਘਰਾਂ ਦੇ ਵਿੱਚ ਜਿੱਥੇ ਹੈਗਾ ਕਿਤੇ ਢੇਰ ਟੂਰ ਲੱਗਿਆ, ਕੰਸਟਰਕਸ਼ਨ ਐਕਟੀਵਿਟੀ ਹੋ ਰਹੀ ਆ ਜਾਂ ਕ੍ਰੈਪਸਿਸ ਆ, ਜਿਵੇਂ ਚੀਤਾਂ ਜਿਹੀਆਂ ਹੈਗੀਆਂ ਇੱਟਾਂ ਦੇ ਵਿੱਚ ਪਲਸਤਰ ਨਿਕਲਿਆ, ਉਹ 'ਚ ਵੀ ਵੜ ਜਾਂਦਾ ਹੈਗਾ ਜੀ। ਬਹੁਤ ਮੋਟਾ ਸਨੇਕ ਨਹੀਂ ਹੁੰਦਾ, ਜਿਵੇਂ ਆਪਾਂ ਕਹੀਏ 3 ਫੁੱਟ ਹਾਰਡਲੀ ਹੁੰਦਾ ਜਿਹੜਾ ਇਹ ਸਨੇਕ ਹੈਗਾ। ਹਾਂਜੀ। ਅਤੇ ਮਤਲਬ ਮੇਨਲੀ ਜਿਹੜੀ ਜਗ੍ਹਾ ਤੁਸੀਂ ਦੱਸੀ ਆ ਵੀ ਇਹਦਾ ਰਹਿਣ ਬਸੇਰਾ ਜਿਹੜੀ ਜਗ੍ਹਾ ਨੇ ਜੀ, ਮਤਲਬ ਖੇਤਾਂ ਦੇ ਵਿੱਚ ਹੋ ਗਿਆ ਜੀ, ਖੇਤ ਹੋ ਗਏ ਜੀ, ਅਤੇ ਇਸ ਤੋਂ ਇਲਾਵਾ ਖੇਤਾਂ ਵਿੱਚ ਹੋ ਗਿਆ, ਜੰਗਲ ਦੇ ਵਿੱਚ ਤਾਂ ਇਹ ਰਹਿੰਦੇ ਹੈਗੇ ਆ। ਜਿਵੇਂ ਕਿਤੇ ਕੋਈ ਕੰਸਟਰਕਸ਼ਨ ਐਕਟੀਵਿਟੀਜ਼ ਚੱਲ ਰਹੀਆਂ, ਕਿਤੇ ਢੇਰ ਲੱਗੇ ਹੋਏ ਨੇ, ਉਹਨਾਂ ਥਾਂ 'ਤੇ ਜਿਹੜੀਆਂ ਅਨਅਟੈਂਡਡ ਪਲੇਸਿਸ ਆਪਾਂ ਕਹਿ ਸਕਦੇ ਹਾਂ ਉੱਥੇ ਰਹਿੰਦਾ, ਉੱਥੇ ਜ਼ਿਆਦਾ। ਅਤੇ ਇਹਦੀ ਖੁਰਾਕ ਕੀ ਹੁੰਦੀ ਹੈ? ਮਤਲਬ ਖੁਰਾਕ ਇਹ ਸਾਰਾ ਮੈਂ ਦੱਸਿਆ ਤੁਹਾਨੂੰ, ਇਹ ਚੂਹੇ ਵੀ ਆਪਣਾ ਖਾ ਲੈਂਦਾ, ਇਹ ਡੱਡੂ ਵੀ ਖਾ ਲੈਂਦਾ, ਈਵਨ ਸਮਾਲ ਸਨੇਕਸ ਜਿਹੜੇ ਹੁੰਦੇ ਆ ਉਹ ਇਹ 'ਚ ਕੈਨੇਬਲਿਜ਼ਮ ਹੈਗੀ, ਉਹਨਾਂ ਨੂੰ ਵੀ ਚੱਕ ਜਾਂਦਾ ਜੀ। ਅੱਛਾ, ਯਾਨੀ ਇਹ ਆਪਣੇ ਬੱਚਿਆਂ ਨੂੰ ਵੀ ਖਾ, ਉਹਨਾਂ ਨੂੰ ਵੀ ਖਾ ਜਾਂਦਾ ਜੀ, ਛੋਟਿਆਂ ਨੂੰ। ਇਹ ਪ੍ਰਵਿਰਤੀ ਜਿਹੜੀ ਹੈਗੀ ਹੈ ਇਹ ਕੋਬਰਾ 'ਚ ਨਹੀਂ ਹੁੰਦੀ? ਇਹਦੇ 'ਚ ਆਪਣਾ ਇਹ ਜ਼ਿਆਦਾ ਦੇਖਣ ਨੂੰ ਮਿਲੀ ਆ, ਜਿਹੜਾ ਕੋਮਨ ਕ੍ਰੇਟ ਸਨੇਕ ਆ। ਪਹਿਲਾਂ ਗੱਲ ਕੀਤੀ ਸੀ ਮਤਲਬ ਇਹ ਲੋਕਾਂ ਦੇ ਵਿੱਚ ਇਹ ਬਹੁਤ ਥੋੜ੍ਹਾ ਦਹਿਸ਼ਤ ਦਾ ਮਾਹੌਲ ਵੀ ਹੈ ਵੀ ਇਹ ਕੋਬਰਾ ਤੋਂ ਕਿਤੇ ਵੱਧ ਖਤਰਨਾਕ ਹੈ। ਇੱਕ ਕੋਬਰਾ ਦੇ 5 ਤਬਕਿਆਂ ਦਾ ਬਰਾਬਰ ਇਹਦਾ 1 ਤਬਕਾ ਹੈ ਜ਼ਹਿਰ ਦਾ, ਸਹੀ ਹੈ ਗੱਲ? ਇੱਦਾਂ ਨਹੀਂ ਹੈ, ਕੋਬਰਾ ਜਿਹੜਾ ਉਹ ਵੀ ਇੱਕ ਕਿੰਗ ਕੋਬਰਾ, ਉਹ ਵੀ ਇੱਕ ਪੋਇਜ਼ਨਸ ਸਨੇਕ ਹੈ। ਅਤੇ ਇਹ ਵੀ ਸਨੇਕ, ਇਹਨੂੰ ਤਾਂ ਆਪਾਂ ਮੰਨਦੇ ਹਾਂ ਕਿੰਗ ਕੋਬਰਾ, ਜੇ ਤੁਸੀਂ ਉਹਨੂੰ ਕਰਦੇ ਹਾਂ ਤੁਸੀਂ ਪ੍ਰੋਵੋਕ ਕਰਦੇ, ਇੱਕਦਮ ਆਪਣੀ ਫਨ ਚੁੱਕ ਲੈਂਦਾ ਜੀ। ਇਹ ਜਿਹੜਾ ਸਨੇਕ ਹੈਗਾ ਇਹਨੂੰ ਦਿਨੇ ਤਾਂ ਇਹਨੇ ਐਕਟਿਵ ਹੋਣਾ ਨਹੀਂ, ਰਾਤ ਨੂੰ ਇਹਨੇ ਐਕਟਿਵ ਹੋਣਾ। ਨਕਟਰਨਲ ਇਹ ਜਾਨਵਰ ਹੈਗਾ ਜਿਹੜਾ ਕਹਿ ਸਕਦੇ ਹੋ, ਉਹ ਰਾਤ ਨੂੰ ਹੁਣ ਸੁੱਤੇ ਪਏ ਹੁੰਦੇ ਸਾਰੇ, ਰਾਤ ਨੂੰ ਜਾਗਦੇ ਤਾਂ ਨਹੀਂ, ਉਹ ਰਾਤ ਨੂੰ ਆਦਮੀ ਸੁੱਤਾ ਪਿਆ ਅਤੇ ਇੱਕਦਮ ਇਹਨੇ ਬਾਈਟ ਕਰਕੇ ਚਲੇ ਜਾਣਾ। ਬਾਈਟ ਉਹ ਜਿਹੜਾ ਇਨਸਾਨ ਆ ਉਹਨੂੰ ਐਂ ਲੱਗਣਾ ਵੀ ਜਿਵੇਂ ਮੇਰੇ ਮੱਛਰ ਲੜਿਆ ਜਾਂ ਕਿਤੇ ਜਿਵੇਂ ਕੀੜੀ ਜਿਹਾ ਕੱਢਾ ਉਹਨੇ ਡੰਗ ਮਾਰਿਆ, ਪਰ ਇਹ ਡੰਗ ਮਾਰ ਕੇ ਚਲੇ ਜਾਂਦਾ। ਤੋ ਇਸ ਤਰ੍ਹਾਂ ਇਹ ਬੜਾ ਫੈਟਲ ਹੈਗਾ, ਕਈ ਬੰਦੇ ਸੁੱਤੇ ਰਹਿ ਜਾਂਦੇ ਆ ਅਤੇ ਫਿਰ ਕਈ ਨੂੰ ਪਤਾ ਲੱਗ ਜਾਂਦਾ, ਫਿਰ ਪ੍ਰੋਬਲਮ ਆਉਂਦੀ ਹੈ ਜੀ, ਫਿਰ ਉਹ ਮੈਡੀਸਿਨ। ਇਹੀ ਮੈਂ ਤੁਹਾਡੇ ਤੋਂ ਗੱਲ ਪੁੱਛਣਾ ਚਾਹੁੰਦਾ ਸੀ ਕਿਉਂਕਿ ਜਿਹੜੀ ਸੋਸ਼ਲ ਮੀਡੀਆ 'ਤੇ ਪੋਸਟਾਂ ਵਾਇਰਲ ਹੋ ਰਹੀਆਂ, ਲੋਕ ਕਹਿ ਰਹੇ ਨੇ ਕਹਿੰਦੇ ਵੀ ਬੰਦਾ ਸੁੱਤਾ ਪਿਆ ਹੁੰਦਾ ਇਹ ਨਾਲ ਜਾ ਕੇ ਪੈ ਜਾਂਦਾ ਉਹਦੇ, ਅਤੇ ਉਦੋਂ ਬਾਅਦ ਜਦੋਂ ਉਹ ਪਾਸਾ ਲੈਂਦਾ ਬੰਦਾ ਤੇ ਉਹਨੂੰ ਇਹ ਡਸ ਲੈਂਦਾ, ਡੰਗ ਲੈਂਦਾ ਆ, ਬਾਈਟ ਕਰ ਲੈਂਦਾ। ਬਿਲਕੁਲ ਠੀਕ ਆ ਜੀ, ਤੁਸੀਂ ਠੀਕ ਹੈ ਗੱਲ, ਇਹ ਬਿਲਕੁਲ ਬਿਲਕੁਲ ਠੀਕ ਆ। ਅੱਛਾ, ਇਹਦਾ ਕਾਰਨ ਕੀ ਹੈ ਜੀ, ਮਤਲਬ ਕਿਉਂ ਬੰਦੇ ਨਾਲ ਕਿਉਂ ਪੈਂਦਾ ਇਹ? ਇੱਦਾਂ ਜੀ, ਜਿਹੜਾ ਇਹ ਸਨੇਕ ਆ ਨਾ ਇਹਦਾ ਕਰੈਕਟਰ ਆ, ਇਟ ਲਾਈਕਸ ਡਰਾਈ ਐਂਡ ਕੋਜ਼ੀ ਪਲੇਸਿਸ, ਆਪਣੇ ਬਿਸਤਰੇ ਤੇ ਪਿਆ ਹੁੰਦਾ, ਮੰਜੇ ਤੇ ਪਿਆ ਹੁੰਦਾ, ਉਹ ਸੁੱਕਾ ਹੁੰਦਾ, ਠੀਕ ਹੈ ਨਾ ਜੀ। ਗਰਮੈਸ਼ ਤਾਂ ਬੰਦੇ 'ਚ ਹੁੰਦੀ ਆ, ਇਹ ਸਨੇਕ ਜਦੋਂ ਜਾਂਦਾ ਉੱਥੇ ਨਾਲ ਕਿਤੇ ਨਾਲ ਪੈ ਜਾਂਦਾ, ਉਹਨੂੰ ਤਾਂ ਪਤਾ ਨਹੀਂ ਆਪਣਾ ਵੀ ਬੰਦਾ ਜਾਂ ਕਿੱਦਾਂ ਆ, ਅਤੇ ਜਦੋਂ ਬੰਦਾ ਕਿਤੇ ਪਾਸਾ ਪੂਸਾ ਲੈਂਦਾ ਅਤੇ ਉਹਨੂੰ ਲੱਗਦਾ ਵੀ ਮੈਂ ਪ੍ਰਵੋਕ ਹੋ ਗਿਆ, ਵੀ ਡੇਂਜਰ ਆ ਗਿਆ, ਉਹ ਫਿਰ ਡੰਗ ਮਾਰਦਾ, ਉਹ ਡੰਗ ਮਾਰਦਾ। ਦਿਸ ਇਜ਼ ਦਾ ਰੀਜ਼ਨ। ਹਾਂਜੀ, ਅਤੇ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ, ਮੈਂ ਥੋੜ੍ਹਾ ਹੋਰ ਵਿਸਥਾਰ ਨਾਲ ਜਾਣਨਾ ਚਾਹਾਂਗਾ, ਜਦੋਂ ਡੰਗ ਮਾਰਦਾ ਅਤੇ ਡੰਗ ਮਾਰਦਾ ਕਿ ਸਾਇਲੈਂਟ ਕਿਲਰ ਕਹਿੰਦੇ ਨੇ ਵੀ ਪਤਾ ਨਹੀਂ ਲੱਗਦਾ ਬੰਦੇ ਨੂੰ ਮੇਰੇ ਡੰਗ ਵੱਜਿਆ। ਜਿਵੇਂ ਤੁਸੀਂ ਦੱਸਿਆ ਪਹਿਲਾਂ ਮੱਛਰ, ਜਿਵੇਂ ਮੱਛਰ ਕੱਟਦਾ ਨਾ ਥੋੜ੍ਹਾ ਜਿਹਾ ਖੁਰਕ ਜਿਹੀ ਹੁੰਦੀ ਆ, ਅਤੇ ਮਤਲਬ ਇਹ ਸਹੀ ਗੱਲ ਆ? ਬਿਲਕੁਲ ਸਹੀ ਗੱਲ ਆ, ਇਹ ਇੱਕ ਤਰ੍ਹਾਂ ਦਾ ਤੁਹਾਨੂੰ ਉੱਦਾਂ ਮਹਿਸੂਸ ਹੁੰਦਾ ਜਿਵੇਂ ਮੱਛਰ ਜਾਂ ਕਾਢੇ ਨੇ ਵੱਢਿਆ ਹੁੰਦਾ, ਮਤਲਬ ਹੈ ਨਾ, ਅਤੇ ਉਹ ਬੰਦਾ ਐਂ ਕਰਦਾ। ਬਟ ਉਸ ਤੋਂ ਬਾਅਦ ਦੇ 4-6 ਘੰਟੇ ਬੰਦਾ ਅਨਅਟੈਂਡਡ ਰਹਿ ਗਿਆ ਅਤੇ ਬੰਦੇ ਇਟ ਕੈਨ ਡੀ ਟੂ ਪੈਰਾਲਿਸਿਸ, ਪੈਰਾਲਿਸਿਸ ਹੋ ਜਾਂਦਾ। ਸਿੰਪਟਮਸ ਇਹ ਹੁੰਦੇ ਸਟਾਰਟ ਹੋ ਜਾਂਦੇ ਆ, ਉਹਦੇ ਆਪਣੇ ਢਿੱਡ 'ਚ ਇੱਕਦਮ ਕ੍ਰੈਂਪ ਪੈਣੇ ਸ਼ੁਰੂ ਹੋ ਜਾਂਦੇ ਆ ਕਈ ਵਾਰੀ, ਜਾਂ ਫਿਰ ਉਸ ਤੋਂ ਬਾਅਦ ਆਪਣਾ ਬੋਲਣ ਦੀ ਸ਼ਕਤੀ ਚੱਲਦੀ ਆ, ਫੇਸ਼ੀਅਲ ਮਸਲਸ ਤੁਹਾਡੇ ਪੈਰਾਲਿਸਿਸ ਹੋ ਜਾਂਦੇ ਆ,
ਤੇ ਇਹ ਜਿਨਾ ਆਪਣਾ ਬੰਦਾ ਡਾਈ ਵੀ ਕਰ ਸਕਦਾ 7-8 ਘੰਟੇ ਬਾਅਦ। ਅੱਛਾ, 7 ਮਤਲਬ 7-8 ਘੰਟੇ ਦਰਮਿਆਨ ਜੇ ਕੋਈ ਇਲਾਜ ਨਾ ਕੀਤਾ ਜਾਵੇ, ਹਾਂ ਫੌਰੀ ਉਹਨੂੰ ਟ੍ਰੀਟਮੈਂਟ ਨਾ ਦਿੱਤਾ ਜਾਵੇ, ਹਸਪਤਾਲ ਤੋਂ ਮੌਤ ਹੋ ਸਕਦੀ ਹੈ। ਬਿਲਕੁਲ, ਇਹਦਾ ਇੱਕੋ ਹੀ ਗੱਲ ਹੈਗੀ ਆ, ਜਦੋਂ ਵੀ ਕਿਤੇ ਇਦਾਂ ਦੀ ਕੋਈ ਗੱਲ ਹੁੰਦੀ ਆ, ਇਮੀਡੀਏਟਲੀ ਰਸ਼ ਟੂ ਅ ਡਾਕਟਰ, ਉਹਨੂੰ ਤੁਸੀਂ ਅਣਗਹਿਲੀ ਨਾ ਕਰੋ ਤੇ ਉਹ ਜ਼ਰੂਰ ਡਾਕਟਰ ਨੂੰ ਦੱਸੋ ਜੀ। ਤੇ ਜੇ ਆਪਾਂ ਸੱਪਾਂ ਦੀ ਤਾਂ ਬਹੁਤ ਸਾਰੀਆਂ ਪ੍ਰਜਾਤੀਆਂ ਨੇ ਜੀ, ਤੇ ਇਸ ਸੱਪ ਦੀ ਪ੍ਰਜਾਤੀ ਨੂੰ ਪਹਿਚਾਨਣ ਲਈ ਕਿਹੜੇ ਕਿਹੜੇ ਲੱਛਣ ਹੁੰਦੇ ਨੇ, ਕਿਹਦੇ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਸੱਪ ਕੋਮਨ ਕਰੇਟ ਹੈ? ਇਹ ਮਤਲਬ ਜਿਹੜਾ ਸੱਪ ਹੁੰਦਾ ਨਾ, ਬਲੈਕਿਸ਼ ਜਾਂ ਬਲੂਸ਼ ਬਲੈਕ ਇਨ ਕਲਰ ਹੁੰਦਾ, ਤੇ ਆਪਣਾ ਵਾਈਟ ਇਹਦੇ ਤੇ ਧਾਰੀਆਂ ਜਿਹੀਆਂ ਬਣੀਆਂ ਹੁੰਦੀਆਂ, ਤੇ ਬਹੁਤ ਵੱਡਾ ਨਹੀਂ ਹੁੰਦਾ। ਨੀਅਰਬੋਟ ਲਾ ਲਓ 3-4 ਫੁੱਟ ਤੋਂ ਲੈ ਕੇ, ਤੇ ਵਿਦ ਏਜ ਫਿਰ ਇਹ ਆਪਣਾ ਨੀਅਰਬੋਟ 5-6 ਫੁੱਟ ਤੱਕ ਚਲੇ ਜਾਂਦਾ ਹੈ ਜੀ। ਜੇ ਆਪਾਂ ਇਹਦੇ ਬਿਹੇਵ ਦੀ ਗੱਲ ਕਰਦੀ ਹੈ ਕਿ ਇਹ ਬਹੁਤ ਜ਼ਿਆਦਾ ਕਰੂਲ ਹੁੰਦਾ ਹੈ, ਇਹਦਾ ਬਿਹੇਵ ਬਹੁਤ ਨਹੀਂ, ਇੱਦਾਂ ਦੇਖੋ ਜਾਨਵਰ ਕੋਈ ਵੀ ਕਰੂਲ ਨਹੀਂ ਹੁੰਦਾ। ਅੱਛਾ, ਫਰੈਂਕਲੀ ਸਪੀਕਿੰਗ ਜਾਨਵਰ ਉਦੋਂ ਹੀ ਤੁਹਾਡੇ 'ਤੇ ਅਟੈਕ ਕਰਦਾ ਜਦੋਂ ਤੁਸੀਂ ਉਹਨੂੰ ਪ੍ਰਵੋਕ ਕਰਦੇ ਹੋ। ਐਂ ਹੁਣ ਮੈਂ ਜਿਵੇਂ ਦੱਸਿਆ ਨਾ, ਐਂ ਤੁਸੀਂ ਪਏ ਹੋ, ਤੁਹਾਡਾ ਪੈ ਜਾਓ, ਤੁਸੀਂ ਹਿੱਲੇ ਨਹੀਂ, ਬਸ ਉਹਨੇ ਪੈ ਰਹਿਣਾ ਐਂਡ ਜਾ ਵੀ ਸਕਦਾ। ਜਦੋਂ ਤੁਸੀਂ ਕੋਈ ਪਾਸਾ ਲੈਂਦੇ ਹੋ ਜਾਂ ਕਿੱਦਾਂ ਤੁਹਾਡੇ ਮੂਵਮੈਂਟ ਹੁੰਦੀ ਆ, ਉਹਨੂੰ ਲੱਗਦਾ ਵੀ ਆਪਣਾ ਵੀ ਮੇਰੇ ਲਈ ਡੇਂਜਰ ਆ, ਫਿਰ ਜਾਨਵਰ ਅਟੈਕ ਕਰਦਾ। ਸਾਨੂੰ ਇਸ ਦੇ ਨਾਲ ਇੱਕ ਜਾਨਣਾ ਹੋ ਜ਼ਰੂਰੀ ਹੈ ਜੀ, ਉਹ ਕਿਹੜੇ ਕਿਹੜੀਆਂ ਅਸੀਂ ਸਾਵਧਾਨੀਆਂ ਵਰਤ ਸਕਦੇ ਹਾਂ ਕਿ ਜਿਹੜਾ ਸਾਡੇ ਘਰ ਜਾਂ ਵਿਹੜੇ ਦੇ ਵਿੱਚ ਕੂਮਨ ਕ੍ਰੀਏਟ ਨਾ ਹੋਵੇ? ਉਹ ਠੀਕ ਹੈ, ਹਾਂਜੀ, ਇੱਕ ਤਾਂ ਜੀ ਹੈ ਵੀ ਥੋੜ੍ਹਾ ਜਿਹਾ ਸਭ ਤੋਂ ਪਹਿਲਾਂ ਤਾਂ ਵਿਜਿਲ ਰੱਖੀ ਜਾਵੇ, ਆਪਣਾ ਧਿਆਨ ਰੱਖੋ, ਆਸਾ ਪਾਸਾ ਬਿਲਕੁਲ ਸਾਫ਼ ਰੱਖੋ, ਅਤੇ ਨੈਚੁਰਲੀ ਉੱਥੇ ਆਏਗਾ ਨਹੀਂ ਜਾਨਵਰ ਕੋਈ ਵੀ ਆਉਂਦਾ, ਉਹਨੇ ਇਹ ਦੇਖਣ ਆਉਣਾ ਜਿੱਥੇ ਉਹਨੂੰ ਖਾਣਾ ਮਿਲਦਾ। ਠੀਕ ਹੈ, ਜੇ ਤੁਹਾਡਾ ਆਲਾ ਦੁਆਲਾ ਸਾਫ਼ ਹੋਊ, ਰੋਡੈਂਟਸ ਨਹੀਂ ਹੈਗੇ, ਤਾਂ ਉੱਥੇ ਨਹੀਂ ਆਏਗਾ ਇਹ। ਨੰਬਰ 2, ਜੇ ਤੁਸੀਂ ਬਾਹਰ ਪੈ ਰਹੇ ਹੋ, ਤਾਂ ਮੈਂ ਕਹਾਂਗਾ ਵੀ ਆਪਣਾ ਮੋਸਕੀਟੋ ਨੈੱਟ ਲਾ ਕੇ ਸੌਂ, ਤਾਂ ਕਿ ਤੁਹਾਡੇ ਕੋਲ ਨਾ ਆ ਸਕੇ, ਤੁਹਾਡੇ ਨਾਲ ਨਾ ਪੈ ਸਕੇ। ਇਹ ਛੋਟੀ ਛੋਟੀਆਂ ਗੱਲਾਂ ਹੈਗੀਆਂ, ਧਿਆਨ ਰੱਖੋ, ਅਤੇ ਮੇਰੇ ਖਿਆਲ ਹੈ ਇਸ ਚੀਜ਼ ਤੋਂ ਬਚਿਆ ਜਾ ਸਕਦਾ ਹੈਗਾ ਜੀ। ਹਾਂਜੀ, ਅਤੇ ਜਿਵੇਂ ਆਪਾਂ ਗੱਲ ਕਰਦੇ ਸੀ ਕੋਮਨ ਕ੍ਰੀਏਟ ਬਾਰੇ, ਮਤਲਬ ਇਹਦੀਆਂ ਅੱਗੇ ਵੀ ਕੋਈ ਅੱਗੇ ਪ੍ਰਜਾਤੀਆਂ ਹੁੰਦੀਆਂ ਨੇ ਕਿ ਇੱਕੋ ਹੀ ਪ੍ਰਜਾਤੀ ਵਰਲਡ ਵਾਈਡ ਚੱਲਦੀ ਹੈ, ਜਾਂ ਕੋਈ ਫਰਕ ਹੁੰਦਾ? ਇਹ ਪ੍ਰਜਾਤੀ ਇੱਥੇ ਜਿਹੜੀ ਕਾਮਨ ਇਹ ਪਾਈ ਜਾਂਦੀ ਹੈ ਇੰਡੀਆ ਦੇ ਵਿੱਚ, ਕਾਮਨ ਕ੍ਰੀਏਟ ਜਿਹੜਾ ਹੈਗਾ ਜੀ। ਅਤੇ ਇਸ ਦੇ ਨਾਲ ਮੈਂ ਇੱਕ ਜਿਹੜਾ ਲਾਸਟ ਦੇ ਵਿੱਚ ਸਵਾਲ ਕਰਨਾ ਚਾਹੂੰਗਾ, ਅਗਰ ਸਾਡੇ ਘਰ ਦੇ ਵਿੱਚ ਕੋਮਨ ਕ੍ਰੀਏਟ ਜਿਹੜਾ ਸੱਪ ਆ ਜਾਂਦਾ ਆ, ਤਾਂ ਫੌਰੀ ਤੌਰ 'ਤੇ ਸਾਨੂੰ ਕੀ ਕੰਮ ਕਰਨਾ ਚਾਹੀਦਾ ਹੈ ਅਤੇ ਕਿਹੜੇ ਕਿਹੜੇ ਅਹਤਿਆਤ ਵਰਤਣੇ ਚਾਹੀਦੇ? ਉਹਦੇ ਵਿੱਚ ਇਹੀ ਹੈ ਜੀ, ਆਪਣਾ ਜੇ ਕੋਮਨ ਕ੍ਰੀਏਟ ਆ ਜਾਂਦਾ ਜਾਂ ਕੋਈ ਵੀ ਸਨੇਕ ਆ ਜਾਂਦਾ, ਨੰਬਰ 1 ਤਾਂ ਪਹਿਲਾਂ ਘਬਰਾਉਣਾ ਨਹੀਂ, ਕੂਲ ਰਹਿਣਾ, ਕੋਈ ਘਬਰਾਉਣ ਦੀ ਗੱਲ ਨਹੀਂ। ਜੇ ਤੁਹਾਡੇ ਆਪਣਾ ਕਿਤੇ ਤੁਸੀਂ ਦੇਖਿਆ ਕਮਰੇ 'ਚ ਵੜਿਆ, ਕਮਰੇ ਨੂੰ ਬਾਹਰੋਂ ਬੰਦ ਕਰ ਦਿਓ। ਜੇ ਤੁਹਾਡੀ ਅਲਮਾਰੀ 'ਚ ਵੜਿਆ, ਅਲਮਾਰੀ ਨੂੰ ਬੰਦ ਕਰ ਦਿਓ। ਔਰ ਇਮੀਡੀਏਟਲੀ ਜਿਹੜਾ ਤੁਹਾਡਾ ਜ਼ਿਲ੍ਹੇ ਦਾ ਕੰਸਰਨਡ ਜੰਗਲੀ ਜੀਵ ਵਿਭਾਗ ਹੈਗਾ, ਵਾਈਲਡਲਾਈਫ ਡਿਪਾਰਟਮੈਂਟ, ਉਹਨਾਂ ਨੂੰ ਤੁਸੀਂ ਕੰਟੈਕਟ ਕਰੋ। ਉਹਨਾਂ ਨੂੰ ਤੁਸੀਂ ਕੰਟੈਕਟ ਕਰੋਗੇ, ਉਹ ਉਸੇ ਵੇਲੇ ਆਪਣਾ ਟੀਮ ਆ ਜਾਂਦੀ ਆ, ਉਹਨਾਂ ਕੋਲ ਐਕਸਪਰਟਾਈਜ਼ ਆ ਇਹਨਾਂ ਜਾਨਵਰਾਂ ਨੂੰ ਰੈਸਕਿਊ ਕਰਨ ਦੀ। ਉਹਨਾਂ ਨੂੰ ਰੈਸਕਿਊ ਕਰਕੇ ਤੁਹਾਡੇ ਘਰੋਂ ਉਹਨਾਂ ਨੂੰ ਜਾ ਕੇ ਵਾਈਲਡ ਦੇ ਵਿੱਚ ਜਿਹੜਾ ਇਹਨਾਂ ਦਾ ਹੈਬੀਟੈਟ ਉੱਥੇ ਛੱਡ ਦੇਣਗੇ, ਐਂਡ ਸਭ ਕੁਛ ਵਧੀਆ ਹੈਗਾ। ਹਾਂਜੀ, ਗੱਲ ਅਤੇ ਮਤਲਬ ਜੇ ਆਪਾਂ ਮੋਹਾਲੀ ਅਤੇ ਰੋਪੜ ਕਰੀਏ ਤਾਂ ਇੱਕ ਨੰਬਰ ਵੀ ਸ਼ਾਇਦ ਜਾਰੀ ਹੋਇਆ। ਹਾਂ, ਨੰਬਰ ਜੀ ਜਾਰੀ ਹੋਇਆ, ਉਹਦੇ ਵਾਸਤੇ ਅਸੀਂ ਸਾਰੇ ਜਿਹੜੇ ਸਾਡੇ ਵਾਈਲਡਲਾਈਫ ਦੇ ਆਫਿਸਿਸ ਨੇ, ਖਾਸ ਕਰਕੇ ਜਿਹੜਾ DFO ਵਾਈਲਡਲਾਈਫ ਰੋਪੜ ਹੈ, ਇਹ ਰੋਪੜ ਜ਼ਿਲ੍ਹਾ ਔਰ ਰੂਪਨਗਰ ਜ਼ਿਲ੍ਹਾ ਔਰ ਮੋਹਾਲੀ ਜ਼ਿਲ੍ਹੇ ਨੂੰ SAS ਨਗਰ ਨੂੰ ਅਸੀਂ ਫੀਡ ਕਰਦੇ ਹੈਗੇ ਹਾਂ। ਅਤੇ ਜੇ ਤੁਹਾਡੇ ਇਹਨਾਂ ਦੋਹਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ, ਤਾਂ ਉਸੇ ਵਕਤ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੇ ਬਕਾਇਦਾ ਇੱਕ ਕੈਂਪ ਆਫਿਸ ਬਣਦਾ, ਉਹ 24 ਘੰਟੇ ਓਪਰੇਟੇਬਲ ਆ, ਔਰ ਉਹਦਾ ਨੰਬਰ ਹੈਗਾ 01883294913। ਫਿਰ ਰਿਪੀਟ ਕਰਦਾ, 01883294913, 294313। ਉੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡੀ ਇੱਥੋਂ ਐਕਸਪਰਟਾਈਜ਼ ਜਿਹੜੀ ਹੈਗੀ ਆ, ਉਹ ਰੈਸਕਿਊ ਟੀਮ ਇੱਕ ਚਲੇ ਜਾਂਦੀ, ਉਹਨੂੰ ਰੈਸਕਿਊ ਕਰਕੇ ਉਹਨੂੰ ਉਹਦੇ ਹੈਬੀਟੈਟ ਦੇ ਵਿੱਚ ਵਾਈਲਡ ਦੇ ਵਿੱਚ ਛੱਡ ਦਿੰਦੀ ਹੈ, ਅਤੇ ਇੱਦਾਂ ਸਭ ਕੁਛ ਠੀਕ ਹੋ ਜਾਂਦਾ ਜੀ। ਜਿਹੜੇ ਸੱਪ ਨੇ ਜੀ, ਸੱਪ ਪ੍ਰਤੀ ਆਮ ਜਨਰਲ ਜਿਹੜੀ ਸਾਡੀ ਰਹਿੰਦੀ ਆ, ਨਜ਼ਰੀਆ ਰਹਿੰਦਾ ਹੈ, ਉਹ ਬੜਾ ਕਰੂਲ ਜਿਹਾ ਰਹਿੰਦਾ ਹੈ ਵੀ ਸੱਪ ਆ ਗਿਆ, ਮਾਰ ਦਿਓ ਮਾਰ ਦਿਓ, ਹੈ ਨਾ, ਅਤੇ ਉਹਨੂੰ ਅਸੀਂ ਮਾਰ ਦਿੰਦੇ ਹਾਂ। ਅਤੇ ਮੈਂ ਤੁਹਾਡੇ ਤੋਂ, ਕਿਉਂਕਿ ਤੁਹਾਡਾ ਤਾਂ ਮਤਲਬ ਇਹ ਪ੍ਰੋਫੈਸ਼ਨਲ ਹੈਗਾ ਆ ਤੁਸੀਂ, ਅਤੇ ਜਾਣਨਾ ਚਾਹਾਂਗੀ ਕਿ ਸੱਪਾਂ ਦਾ ਸਾਡੇ ਸਮਾਜ ਦੇ ਵਿੱਚ ਕੀ ਯੋਗਦਾਨ ਆ, ਅਤੇ ਸੱਪ ਜੇ ਆ, ਤੁਸੀਂ ਪਹਿਲਾਂ ਦੱਸਤਾ ਜੇਕਰ ਘਰ ਆ ਜਾਂਦਾ ਤਾਂ ਉਹਦੇ ਲਈ ਕੀ ਅਹਤਿਆਤ ਵਰਤਣੇ ਚਾਹੀਦੇ ਨੇ, ਸੱਪ ਨੂੰ ਮਾਰਨਾ ਕਿਉਂ ਨਹੀਂ ਚਾਹੀਦਾ? ਸੱਪ ਨੂੰ ਨਹੀਂ ਮਾਰਨਾ ਚਾਹੀਦਾ, ਕਿਸੇ ਵੀ ਇਨਫੈਕਟ ਜਾਨਵਰ ਨੂੰ ਨਹੀਂ ਮਾਰਨਾ ਚਾਹੀਦਾ। ਦੇਖੋ, ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ, ਤੁਹਾਡੇ ਚੈਨਲ ਦੇ ਮਾਧਿਅਮ ਨੇ ਲੋਕਾਂ ਨੂੰ ਦੱਸਣਾ ਚਾਹੂੰਗਾ, ਆਪਾਂ ਹਰ ਇੱਕ ਚੀਜ਼ ਤੋਂ ਜਿਹੜੇ ਜੰਗਲੀ ਜਾਨਵਰ ਆ,
है ना, भावें स्नेक है भावें कोई, वह तो डरते हैं, उन्होंने समझते भी खतरा, जबकि इदा की गल नहीं, कोई भी जंगली जानवर उन्ना चेर तले तो अटैक नहीं करेगा जिन्ना चेर तुम उन्होंने प्रवोक नहीं करोगे। इदा ही सप्प हैगा, सप्प नूं तुसीं अपना तुसीं कोल खड़े हो खड़े होंगे शांत कोलों दे निकल जाएगा, तो सप्प तो उदा भी साढ़े मित्र ही ने, इदा की गल नहीं कोई। हुण जिवें इह डड्डुआं नूं खांदे आ, इन्हां नूं चूहिआं नूं खांदे आ, तो यह अपना रूडेंट्स भी खत्म करते, कमाद के खेत खेतों के बहुत चूहे मिलते हैं, खत्म करते हैं उत्थे, इदे डड्डुआं करते हैं। इट्स पार्ट ऑफ फूड फूड चेन जी बनी हुई है कुदरत वालों। सो कुदर उदा भी साढ़े धार्मिक जोड़े ग्रंथ आ, धार्मिक जी सा रीति रिवाज आ, ये महादेव जी अपना महाशिव जोड़े है वो अपने गले च इन्हों लटका के रखते हैं, तो यह साडा पार्ट हैगा, साडी कुदरत का पार्ट हैगा, नाले जो भी जीव जंतु उस परमात्मा ने उस वाहिगुरु ने बनाए आ, तो उन्हों की अहमियत है कोई भी। हाँ जी बिल्कुल, तो सानू ऐ नहीं करना चाहिए। वैसे भी जो सानू रास्ते च मिले घर चाहे एकदम हमला नहीं करता, कुछ नहीं करता जी, तुसी अपना आराम नाल खड़े हो जाओ तो कोलों निकल जाता जी। की कूमन क्रेड सप्प दे डसण दा मेडिकल लाइन विच इलाज संभव है? इस दे कटण तो बाद सानू फौरी तौर उत्ते की करना चाहिदा है? की बीमार या वक्वक उम्र दे लोकां उत्ते इस दे जहर दा असर भी वक्वक हुंदा है? इस सप्प दे डसण दीआं मुढलियां निशानियां की हुंदियां ने? जे ध्यान ना दित्ता जावे तां किन्ने चिर विच पीड़ित व्यक्ति दी मौत हो जांदी है? या इस सप्प बारे सोशल मीडिया उत्ते वायरल पोस्टां पिछे असल सच्चाई की है? इन्हां तमाम वड्डे सवालां दा जवाब पटियाला जिले दे सरकारी रजिंद्रा हस्पताल दे प्रोफेसर डॉक्टर गुरपाल सिंह ने दिते ने। जे सपोज लड़ जांदा सब, तो सब तो पहली जिहड़ी चीज हुंदी है डर, क्योंकि डर हुंदा जिहड़ा आदमी नूं छेती मारदा। सो घबराहट ते डर तो दूर रहना चाहीदा। जे तुहानूं पता लग गया कि सप मैनूं लड़ गया नत्त ते पैर ते, पहली चीज है घबराना नहीं। दूसरी चीज है एक हल्की कोई चुन्नी लै लो, कपड़ा लै लो, उन्हों डंग दे थोड़ी जी उपर बन दे, पर सब तो जरूरी चीज है कि उन्हों करके बनना, इन्ना ही जोर लाना बन दे कि उदे थले एक उंगल जा सके, उंगल जा सके, ये नहीं भी इन्नी कस के बन दे भी नीला हो, तो हल्का बनना उन्हों हिलाना नहीं, ते प्राइमरी सेंटर जो डॉक्टर है उसके कोल अप्रोच करो। सो जेडे इंडिया के स्नेक ने सापने उन्होंने साढ़े को एंटी स्नेक वैनम अवेलेबल है, हर हस्पताल हर सेंटर से यह अवेलेबल होंगे, वह टीका ला दिता जाता है ग्लूकोज पा के 10 vial 12 vial, तो वह जहर वह खत्म हो जाता, वो नहीं अटैक कर। जे मसल बाई चांस सह ना बंद हो गया वह भी जवाब है, मरीज को असी वेंटीलेटर से पा देंगे, 2-3 दिन के जहर खत्म असर खत्म हो जाएगा, तो मरीज का साह वापस आ जाएगा। सो लेकिन मुश्किल की होंगी है जो क्रेट बढ़ता, जिमें मैं पहला दसिया कि पता ही नहीं लगता, रात को वढ़िया तो सवेरे ही पता लग गया। सो वो भी कोई और पोर करने की बजाय किसी सवेरे को चले जाते हैं मरीज, या किसी होर जगह से जिसे सप्प के डंगे का इलाज होता है, बहुत सारिया मौत इस करके होंगे ना कि मेडिकल एड लेट मिलती है, उदों तक जहर असर कर। सो असी हस्पताल से मैं रजिंद्र हस्पताल चाह मेडिकल द हैड हाँ अपने यूनिट का, हर इस मौसम के भी साढ़े 10-15 सप्प डंगे हुए मरीज आते हैं, तो मैं तुम्हें सारे ये तसली ना दसना चाहना कि शायद ही कोई मरीज मरता है, 10-15 सप्प मरीज ठीक होके घर वापस आते हैं, क्योंकि वो टाइम से सवाल से जिम्मे आम तौर पर कहा जाता है कभी जो सप्प डस ले तो सप्प नूं नाल लेके जाओ हस्पताल दे विच, ताकि अगे पता लग सके कि कैसी नसल दे सप्प ने दस्या आ कि उह हेल्प हुंदी है इलाज दे विच, कि इह धारणा सही है कि इतना ही करना चाहिए? नहीं, असी अपने क्लिनिकल डायग्नोसिस से जाने हां, जे सानूं लगदा है कि इहदे मसल पैरालाइज हो रहे ने
या तो कोबरा या करेट है, तो जो ब्लीडिंग हो रही है तो वाइपर है। लेकिन वो जो एंटी स्नेक वैनम है वह कॉमन है, इको ही है सारे चारों सप्पां लई। इस करके कोई जरूरी नहीं, यह नहीं भी तुम टाइम खराब करो सप्प फड़न से, तुम अपना हस्पताल पहुंचो, यदा सू कोई फायदा नहीं प्रापड़े का। हाँ जी, जुड़ते जिन्हें तुम दसिया फौरी तौर पर मतलब की करना चाहिए, तो यहाँ घरेलू उपचार दसिया। एक होर वायरल बहुत हो रही है मशहूर गल है कि जरा एक मुश्क कपूर होंगे है उन्होंने घर में रखने के नाल कहते जरा कोमन क्रेट सप्प बनता नहीं है, कि यह धारणा दम है या वैसे ही वायरल हो रही है। सप्प की जी सेंस ऑफ स्मैल है ना बहुत ही चंगी है, सिर्फ वो अपनी जीव के राही स्पैल करता। सो यह सारिया चीज़ा ने जिहड़ियां बहुत सारे वहम ने, जिवें सपेरा सप्प नूं फड़ लैंदा, सप्प उहदी पीठ ते नचदा, यह सब कुछ वहम है, इहदे तों बचना चाहिए। साडे देश दे विच स्नेक बाइट केस मैक्सीमल हुंदे ने ते डैथ भी मैक्सीमल ने, उहदा कारण ही है कि असीं डॉक्टर कोल पहुंचदे नहीं ते पहलां होर चीज़ां ट्राई करदे रहिंदे हां। निशानियां है सानू पता लगे कि सप ने सानू दस लिया, कई बार नहीं पता लगता, खास करके सप जो कॉमन क्रेट साइलेंट किलर कहा जाता है, शायद कुछ गड़बड़ है, घबराहट हो रही है, साह लैण च तकलीफ हो रही है, अखां पूरियां खुल नहीं रही, मत्थे ते त्योड़ियां नहीं पा सक रहे, बुल्लां च बंद नहीं हो रहे, हवा नहीं अंदर भरी जा रही, ऐ करके हवा नहीं भर सकते, साइड तो पानी पीता एक पास बाहर निकल गया, पानी पीता हथू आ गया, खंघ आ गई, एदा मतलब है कि कोई ना कोई स्नेक बाइट हो सकता है। हाथ लाच तकलीफ है, हाथ भरी नहीं जा रहे, लत्तां नहीं हिल रही, पैरालिसिस हो गया, ये स्नेक बाइट है। मौसम देख लो जी, अज का मौसम है आ वाले सिम्पटम ने, डॉक्टर कोल पहुंचो। जरा अपना जी सरकारी हस्पतालों के लिए भी इलाज तो फ्री हों सरकार वालों के मतलब कोई मतलब खर्चा होंगे या इस तरह का कुछ है, जो कि आम तौर पर गरीब जनता या लोग ने भी शायद गुरेज कर जाते हैं भी हस्पताल जावे उन्होंने खर्चा होगा, ये तो बेहतर है कि जो कि देसी इलाज करने वाला बंदा वो जाया जाए। देखो जी, पहली गल देसी इलाज कोई नहीं है, सिंपल गल है, आप इस वहम च ना पाइए, आप मीडिया बैठे ने तुसी ये सुनेहा सुनते हो। दूजी गल, एंटी स्नेक वैनम दी जिहड़ी वायलां ने टोटली फ्री ने सारे सरकारी हस्पतालों विच, एक भी रुपया किसी का नहीं लगता, जे वेंटीलेटर ते पाना भी पै गया एक दो दिन का खर्चा है, सरकारी दे विच तो वह भी कुछ नहीं है, दो तीन हज़ार रुपये का खर्चा नहीं है, प्राइवेट दे विच जाके मैनू नहीं पता क्योंकि वह मेरा अपडेट नहीं। लेकिन एंटी स्नेक वैनम सरकारी दे विच टोटली फ्री अवेलेबल है। टोटली फ्री है, अच्छी गल है जी। ते जिवें हुण तुसीं अपनी गलबात वी जिक्र कीता वी देसी इलाज दा कोई नहीं, पर सोशल मीडिया ते देखदे आ जां लोकां नूं वी पता चलदा वी कई देसी इलाज दा बहुत वड्डे वड्डे दावे करदे ने, आयुर्वेदिक इलाज दा वी दावा करदे ने, इह ते की इस तरह दी कितें पॉसिबिलिटी हैगी है कि इहनां दे इलाज दे जरिए ठीक करके दिखा दे, टेस्ट सिंपल वेंटीलेटर ते पिया होश ले आए ते असीं वेंटीलेटर तो ला देंगे, टेस्ट तो बहुत सिंपल है। बिल्कुल सही गल कही तुम सर, एक गल होर मैं तुम्हें पूछना चाह रहा कि जिमें तुम पंजाब तीन नस्लां दसियां जगिया ने साले, उस कोबरा हो गया, कोमन क्रेट हो गया, तो एक होर दसी नस्ल
ਬਹੁਤ ਹਾਂ ਜੀ ਹਾਂ ਜੀ ਬਹੁਤ ਤੇ ਕਾਮਨ ਕਮੈਂਟ ਤੁਸੀਂ ਕਿਹੜੇ ਇਲਾਕੇ ਚ ਹੋ ਜਿਵੇਂ ਇੱਧਰ ਰੇਤ ਜਿੱਧਰ ਜ਼ਿਆਦਾ ਗੰਗਾਨਗਰ ਵਾਲੇ ਪਾਸੇ ਰਾਜਸਥਾਨ ਵਾਲੇ ਪਾਸੇ ਉੱਧਰ ਜ਼ਿਆਦਾ ਉੱਧਰ ਜ਼ਿਆਦਾ ਹੁੰਦਾ ਤੇ ਇਹ ਜਿਹੜਾ ਕਾਮਨ ਕਰੇਟ ਹੈਗਾ ਇਹ ਮਤਲਬ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਹੀ ਹੈ ਕਿ ਸਾਉਂਦੇ ਨੇ ਜਾਂ ਕੋਈ ਟੈਪੀ ਕਰੀ ਹੋ ਨਹੀਂ ਨਹੀਂ ਸਾਰੇ ਪੰਜਾਬ ਚ ਹੈਗਾ ਮੈਂ ਤੁਹਾਨੂੰ ਦੱਸਦਾ ਇਹਨੇ ਤਾਂ ਲੁਕਣਾ ਆ ਘਰ ਦੇ ਅੰਦਰ ਸੋ ਆਪਣੀ ਥਾਂ ਸਾਫ ਰੱਖੋ ਇਹ ਜਿਵੇਂ ਸੱਪ ਹੈ ਇਹਨੇ ਕੁੱਕੜੀਆਂ ਦਾ ਸ਼ਿਕਾਰ ਕਰਨਾ ਤੇ ਜਿੱਥੇ ਤੁਹਾਡੀ ਕੁੱਕੜੀਆਂ ਨੇ ਇਹਨੇ ਨਜ਼ਰ ਲਾ ਕੇ ਰੱਖਣੀ ਵੀ ਆਹ ਮੇਰਾ ਸ਼ਿਕਾਰ ਹੈ ਕੋਈ ਛੋਟਾ ਜਿਹਾ ਕਤੂਰਾ ਹੈ ਉੱਥੇ ਜਿੱਥੇ ਗੰਦ ਹੈ ਉੱਥੇ ਚੂਹੇ ਤੇ ਚੂਹੇ ਇਹਦਾ ਸਭ ਤੋਂ ਪਹਿਲਾ ਸ਼ਿਕਾਰ ਹੈ ਤੇ ਇਸ ਕਰਕੇ ਇਹਨੇ ਤਾਂ ਆਪਣਾ ਸ਼ਿਕਾਰ ਲੱਭਣਾ ਆਪਾਂ ਤਾਂ ਐਵੇਂ ਹੀ ਰਸਤੇ ਜਾ ਗਏ ਇਹਦੇ ਇਹ ਬੰਦੇ ਨੂੰ ਤਾਂ ਖਾਣਾ ਨਹੀਂ ਇਹਨੇ ਬੰਦਾ ਤਾਂ ਐਵੇਂ ਰਸਤੇ ਜਾ ਗਿਆ ਤੇ ਮੈਂ ਕਹਿੰਦਾ ਕਿ ਅਸੀਂ ਜਿਵੇਂ ਆਪਾਂ ਪਹਿਲਾਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਹੈਗੇ ਆ ਤੇ ਬਾਹਰ ਪੈਂਦੇ ਸੀ ਮਲਗੀਆਂ ਤੇ ਪੈ ਜਾਂਦੇ ਸੀ ਭੁੰਡੇ ਵੀ ਪੈ ਜਾਂਦੇ ਸੀ ਥੱਲੇ ਵੀ ਜਾਂ ਕੋਠਿਆਂ ਤੇ ਪੈ ਜਾਂਦੇ ਸੀ ਪਰ ਇਸ ਤਰ੍ਹਾਂ ਦੀ ਸੁਣਨ ਵਾਲੀ ਘਟਨਾ ਕਦੇ ਸੁਣੀ ਨਹੀਂ ਸੀ ਵੀ ਕੋਈ ਸੱਪ ਆਉਂਦਾ ਹੈ ਆ ਕੇ ਤੁਹਾਡੇ ਨਾਲ ਪੈ ਜਾਂਦੇ ਤੁਹਾਨੂੰ ਦੱਸ ਲੈਂਦਾ ਹੈ ਕਿ ਇਸ ਤਰ੍ਹਾਂ ਦਾ ਕੋਈ ਸੱਪ ਹੁੰਦਾ ਹੈ ਤੇ ਪਿਛਲੇ ਕੁਝ ਸਮੇਂ ਤੋਂ ਜਿਹੜੇ ਇਹ ਮਾਮਲੇ ਜ਼ਿਕਰ ਦੇ ਵਿੱਚ ਆ ਰਹੇ ਨੇ ਤਾਂ ਮੈਂ ਤੁਹਾਡੇ ਤੋਂ ਕੁਸਚਨ ਕਰਨਾ ਚਾਹੁੰਦਾ ਕਿ ਤੁਸੀਂ ਇਸ ਲਾਈਨ ਦੇ ਵਿੱਚ ਲੰਬੇ ਸਮੇਂ ਤੋਂ ਜੁੜੇ ਹੋਏ ਹੋ ਕਿ ਇਹ ਮਾਮਲੇ ਕਾਮਨ ਕਰੇਟ ਦੇ ਮਾਮਲੇ ਹਾਲ ਹੀ ਦਿਨਾਂ ਦੇ ਵਿੱਚ ਆਏ ਨੇ ਜਾਂ ਪਹਿਲਾਂ ਤੋਂ ਹੀ ਚੱਲਦੇ ਆ ਰਹੇ ਸੀ ਜਾਂ ਹਾਲ ਹੀ ਦਿਨਾਂ ਦੇ ਵਿੱਚ ਜ਼ਿਆਦਾ ਆਏ ਨੇ ਨਹੀਂ ਨਹੀਂ ਇਹ ਤਾਂ ਪਹਿਲਾਂ ਤੁਸੀਂ ਐਸੀ ਕੋਈ ਪ੍ਰੋਬਲਮ ਨਹੀਂ ਹੈ ਲੇਕਿਨ ਜਿਹੜੀ ਪਛਾਣਨ ਵਾਲੀ ਗੱਲ ਉਹ ਇਹ ਹੈ ਕਿ ਜਿਵੇਂ ਜਿਵੇਂ ਅਸੀਂ ਇਹਨਾਂ ਦੇ ਕਾਮਨ ਰਹਿਣ ਦੇ ਰਸਤੇ ਹੀ ਬੰਦ ਕਰਤੇ ਹਰ ਜਗ੍ਹਾ ਤੇ ਤਾਂ ਅਸੀਂ ਖੇਤੀ ਕਰਤੇ ਕੋਈ ਵਾਈਲਡ ਥਾਂ ਹੈ ਹੀ ਨਹੀਂ ਜਿੱਥੇ ਸੱਪ ਮਜ਼ੇ ਨਾਲ ਰਹਿ ਸਕੇ ਉਹ ਆਪਣਾ ਸ਼ਿਕਾਰ ਕਰ ਸਕੇ ਹਰ ਥਾਂ ਤੇ ਤਾਂ ਇਨਸਾਨ ਵੜ ਗਿਆ ਘਰ ਅਸੀਂ ਕੰਕਰੀਟ ਦੇ ਜੰਗਲ ਬਣਾ ਤੇ ਘਰ ਵਾੜ ਤੇ ਸਾਰੀ ਜਗ੍ਹਾ ਤੇ ਤੇ ਸੱਪ ਕਿੱਥੇ ਜਾਏਗਾ ਉਹ ਸਾਡੇ ਏਰੀਆ ਚ ਵੜਦਾ ਜਦੋਂ ਸਾਡੇ ਏਰੀਆ ਚ ਵੜਦਾ ਫਿਰ ਸਾਨੂੰ ਖਤਰਾ ਹੁੰਦਾ ਮੈਂ ਤਾਂ ਉਹਨੂੰ ਜਿਵੇਂ ਦੱਸਿਆ ਇਹ ਥਾਂ ਦਾ ਸ਼ਿਕਾਰ ਨਹੀਂ ਕਰਦਾ ਇਹਦਾ ਤਾਂ ਸ਼ਿਕਾਰ ਹੋਰ ਹੈ ਅਸੀਂ ਤੇ ਇਹਦੇ ਰਾਹ ਚ ਰਾਹ ਚ ਜਦੋਂ ਆ ਗਏ ਆਪਣਾ ਸਰੂਪ ਦਿਖਾਉਣਾ ਹੀ ਦਿਖਾਉਣਾ ਉਹਦੇ ਸੇਫਟੀ ਨਹੀਂ ਫਿਰ ਇਹ ਕਰਦਾ ਹੀ ਦੱਸਦਾ ਹੈ ਹਾਂਜੀ ਵੈਸਾ ਜਦੋਂ ਇਹ ਦੱਸਦਾ ਆ ਤੇ ਕੀ ਉਦੋਂ ਕੁਛ ਇਸ ਤਰ੍ਹਾਂ ਦੀ ਇਤਿਹਾਸ ਦੀ ਵਰਤਣੀ ਚਾਹੀਦੀ ਹੈ ਕਿ ਉਦੋਂ ਅਸੀਂ ਕੁਛ ਖਾਈਏ ਨਾ ਜਾਂ ਪਾਣੀ ਨਾ ਪੀਏ ਜਾਂ ਪਾਣੀ ਪੀਏ ਜਾਂ ਕੁਛ ਹੋਰ ਕਿਉਂਕਿ ਇਸ ਤਰ੍ਹਾਂ ਦੇ ਵੀ ਕੁਛ ਧਾਰਨਾਵਾਂ ਹੁੰਦੀਆਂ ਨੇ ਵੀ ਇਹਨੂੰ ਮੌਕੇ ਤੇ ਇਹ ਦੇ ਦਿਓ ਜਾਂ ਇਹ ਦੇ ਦਿਓ ਕੋਈ ਇਸ ਤਰ੍ਹਾਂ ਦਾ ਹੈ ਜਿਹਦੇ ਨਾਲ ਕੋਈ ਵੱਧ ਜੂ ਜਾਂ ਘੱਟ ਜੂ ਜ਼ਹਿਰ ਇਸ ਦਾ ਜਿਹੜਾ ਜ਼ਹਿਰ ਹੈ ਨਾ ਉਹ ਇੰਜੈਕਸ਼ਨ ਦੀ ਤਰ੍ਹਾਂ ਗਿਆ ਤੇ ਉਹਨੇ ਸਕਿਨ ਦੇ ਵਿੱਚੋਂ ਗਿਆ ਤੇ ਬਲੱਡ ਚਲਾ ਗਿਆ ਖਾਣ ਪੀਣ ਦਾ ਕੀ ਫਰਕ ਪੈਣਾ ਕੁਛ ਨਹੀਂ ਇਹ ਤਾਂ ਸਿੱਧਾ ਬਲੱਡ ਚ ਜਾ ਕੇ ਨਾੜਾਂ ਦੇ ਵਿੱਚ ਜਾ ਕੇ ਇੱਥੇ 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 ਅਸਰ ਕਰਨਾ ਮਸਲਸ ਦੇ ਸਾਰੇ ਸੋ ਖਾਣ ਦਾ ਕੋਈ ਫਰਕ ਨਹੀਂ ਬਿਲਕੁਲ ਮਨ ਦੇ ਵਹਿਮ ਨੇ ਕੋਈ ਔੜ ਪੋੜ ਨਾ ਕਰੋ ਪਤਾ ਨਹੀਂ ਪੋਇਜ਼ਨਸ ਹੈ ਕਿ ਨੋਨ ਪੋਇਜ਼ਨਸ ਹੈ ਡਾਕਟਰ ਕੋਲ ਪਹੁੰਚ ਜਾਓ ਉਹ ਦੇਖ ਲਏਗਾ 12 ਘੰਟੇ ਠੀਕ ਠਾਕ ਹੈ ਘਰ ਜਾਓ ਨਹੀਂ ਤਾਂ ਉਹਦਾ ਇਲਾਜ ਹੋ ਜਾਏਗਾ ਹਾਂਜੀ ਡਾਕਟਰ ਸਾਹਿਬ ਇੱਕ ਗੱਲ ਹੋਰ ਤੁਹਾਨੂੰ ਪੁੱਛਣੀ ਸੀ ਜਿਵੇਂ ਮਤਲਬ ਵੈਸੇ ਤੁਸੀਂ ਦੱਸ ਹੀ ਕੀਤਾ ਉਹਨਾਂ ਤੋਂ ਪਾਉਣ ਹੁੰਦਾ ਆ ਪਰ ਮੈਂ ਫਿਰ ਵੀ ਇਹ ਪੁੱਛਣਾ ਚਾਹਾਂਗਾ ਕੁਸਚਨ ਕਿਉਂਕਿ ਇਹ ਕੁਸਚਨ ਜ਼ਿਆਦਾ ਵਾਇਰਲ ਹੋ ਰਿਹਾ ਹੈ ਕਿ ਕਾਮਨ ਕਰੇਟ ਹੋ ਗਿਆ ਕਿ ਕੋਬਰਾ ਵਾਲੇ ਆਪਾਂ ਜਾਣਦੇ ਹਾਂ ਕਿ ਜਦੋਂ ਕੱਟਦਾ ਹੈ ਤਾਂ ਉਹਨਾਂ ਨੂੰ ਕੁਛ ਹੀ ਪਲਾਂ ਦੇ ਵਿੱਚ ਹੀ ਮੌਤ ਹੋ ਜਾਂਦੀ ਆ ਮਤਲਬ ਮੈਂ ਤੁਹਾਡੇ ਕੋਲ ਕੇਸ ਜਾਣਨਾ ਚਾਹਿਆ ਵੀ ਕਿੰਨਾ ਟਾਈਮ ਹੁੰਦਾ ਬੰਦੇ ਕੋਲ ਕੱਟਣ ਦਾ ਬੱਚੇ ਦਾ ਤੁਸੀਂ ਦੱਸਤਾ ਕਿ ਦੁੱਖ ਦੀ ਸਿਟੀ ਇਫੈਕਟ ਕਰਦਾ ਆ ਕਿਉਂਕਿ ਬੱਚਾ ਹੁੰਦਾ ਹੈ ਤੇ ਦੋ ਤਾਂ ਸਹੀ ਨਹੀਂ ਹੁੰਦੀ ਹੈ ਟਾਈਮ ਕਿੰਨਾ ਹੁੰਦਾ ਸਾਡੇ ਕੋਲ ਬਿਲਕੁਲ ਮੈਂ 2-4 ਗੱਲਾਂ ਕਲੀਅਰ ਕਰਾਂ ਕਿਉਂਕਿ ਇਸ ਨੇ ਜਾ ਕੇ ਅਟੈਚ ਹੋਣਾ ਜ਼ਹਿਰ ਨੇ ਤਾਂ 4 ਤੋਂ 5 ਘੰਟੇ ਦਾ ਟਾਈਮ ਤਾਂ ਹੈ ਹੀ ਹੈ ਕੋਈ ਵੀ ਇਮੀਡੀਏਟਲੀ ਜਿਵੇਂ ਫਿਲਮਾਂ ਚ ਵੀ ਦਿਖਾਉਂਦੇ ਨੇ ਕਿ ਵਗਿਆ ਤੇ ਮਰ ਗਿਆ ਇਹ ਜਿਹਾ ਕੋਈ ਕੰਮ ਨਹੀਂ ਹੁੰਦਾ ਬਹੁਤੇ ਮਰੀਜ਼ ਜਿਹੜੇ ਡੰਗ ਦੇ ਸਾਰ ਮਰਦੇ ਨੇ ਉਹ ਡਰਦੇ ਮਾਰੇ ਮਰ ਜਾਂਦੇ ਨੇ ਸੋ ਡਰ ਜਿਹੜਾ ਹੈ ਸਭ ਤੋਂ ਵੱਡੀ ਚੀਜ਼ ਹੈ ਕਿ ਮੈਨੂੰ ਸੱਪ ਵੜ ਗਿਆ ਉਹ ਮਰ ਗਿਆ ਲੇਕਿਨ ਉਹ ਡਰ ਹੁੰਦਾ ਸੱਪ ਦਾ ਜ਼ਹਿਰ 1 ਸਕਿੰਟ ਮਿੰਟ ਘੰਟੇ ਚ ਨਹੀਂ ਮਾਰ ਸਕਦਾ ਇਸ ਨੂੰ 4-5 ਘੰਟੇ ਲੱਗਦੇ ਨੇ ਹਾਂ ਇੱਕ ਸਨੇਕ ਹੈ ਜਿਹਨੂੰ ਅਸੀਂ ਕਿੰਗ ਕੋਬਰਾ ਕਹਿੰਦੇ ਹਾਂ ਉਹਦਾ ਪੋਇਜ਼ਨ ਇੰਨਾ ਜ਼ਿਆਦਾ ਹੈ ਕਿ ਉਹਦਾ ਉਹ ਇੱਕ ਹਾਥੀ ਵੀ ਮਾਰ ਸਕਦਾ ਸੋ ਇਨਸਾਨ ਦੀ ਮੌਤ 1.5 ਘੰਟੇ ਚ ਹੋ ਜਾਂਦੀ ਹੈ ਪਰ ਕਿੰਗ ਕੋਬਰਾ ਸਾਊਥ ਇੰਡੀਆ ਚ ਹੁੰਦਾ ਆਪਣੇ ਪਾਸੇ ਨਹੀਂ ਹੈ
ਸੋ ਇੱਥੇ ਡਰਨ ਦੀ ਲੋੜ ਨਹੀਂ ਹੈ। ਆਪਣੇ ਪਾਸ ਕੋਬਰਾ ਹੈ, ਪਿੰਗ ਵੀ ਹੈ ਜੀ। ਪਿੰਗ ਕੋਬਰਾ ਨਹੀਂ ਹੈ ਆਪਣੇ, ਬਿਲਕੁਲ ਆਪਣੇ ਕੋਬਰਾ ਪਵਾਰ ਕੀ ਹੈ ਜੀ। डर पिछे लॉजिक की है, मतलब जो डरदे मौत किवें हो जाती है, मतलब साइंटिफिक कारण की है जी। साइंटिफिक रीजन होंगे जी, जो अभी डरते हैं ना, बहुत सारे हॉर्मोन निकलते हैं शरीर चो, एड्रेनालिन, कॉर्टिसोल, वह जाके अब साढ़े दिल से असर कर देंगे, हार्ट एकदम इरेगुलर हो जाता या बंद हो जाता। सो कोई तरीके ने जो तुम्हारे सामने खतरा हो गया, या तो लड़ लो या भज लो, दो ही तरीके, फाइट और फ्राइट। जोड़ा फ्राइट हों ना वो बंद मार देंगे, तो जो फाइट करता वह खड़ा रहता। जी बिल्कुल सही कह गए इधर। अच्छा हम लास्ट क्वेश्चन है जी, एंड एट द एंड तुसी की सलाह देना चाहोगे मतलब पब्लिक नु, क्योंकि डर दे विच जिथे डर खुद ले भी नुकसान दे है, उते डर दे विच ओ सप ले भी नुकसान दे हो जांदा कई मामले च, क्योंकि उहनां नु मारन दी घटनावां ने। यद्यपि सृष्टि दे विच कुदरत ने सब नु बनाया, हर जानवर दा किसी ना सृष्टि नु अगे लेके जाण दे विच कोई ना कोई योगदान जरूर हैगा, ते सप जी उहनां विचों ही है। ते अजिही घड़ी दे विच मतलब सप मारन की घटनावां ज्यादा होंदियां ने, तां मैं तुहाडे तों मतलब तुहाडे एंड दे विच सुनेहा पदोती जरूर पुछना चाहा है कि क्या चाहोगे। देखो सप दे बारे बहुत सारी कहानियां दंत कथावां प्रचलित ने, खासकर साडियां फिल्मां ने, कि सप देख लैंदा वो अपना दुश्मन पछाण लैंदा, सपनी बदला लैंदी है, वो रूप बदल सकती है, नागमणि ये सब कुछ कहानियां ने, इन्हां दा कोई साइंटिफिक बेसिस नहीं। पहली गल, सैकंड के सप जरूरी ने, असी उन्हां दे राह दे विच आ गए हां, इस करके एनिमल्स ते जानवर ते इंसान दी जिहड़ी आपस च इंटरैक्शन ओह वध गई है, तो इस करके सप उड्डण दे केस वध गए। तो मेरा स्नेहा ये हो है कि सप भावे पॉइजनस है कि नॉन पॉइजनस है, तुसी नहीं पहचान सकते, इस करके जे सप वड गया डरन दी लोड़ नहीं, सप नूं ना मारो ते ना फड़ो। पहला काम है कि डॉक्टर को पहुंचो टाइम से, जिवें मैं पहला दस्या ही खनका जिहा कपड़ा बन लो, पर फिर दोहरा देना कि कस के नहीं बनना, हल्का बनना, ये डॉक्टर को पहुंचो, इलाज पॉसिबल है। अजकल टाइम काफी मेजोरिटी मरीज 99% बच जाते हैं जे टाइम से। मैं जिम्मे आप कहा जाता है कि सप्प डस लैंदे ना, कई लोग की मतलब कहा जाता है, मैं देखी नहीं है, पर फिल्मा च आप देखते हैं कि वह मूह ना जहर चूस के बाहर कर देंगे ने मौके पर, मतलब एक मतलब सही ढंग हैगा या इहदे नाल बचाया जा सकता पूरी तौर पर, या ये सिर्फ एक अफवाह है या कह सकते हैं इहदा कोई लॉजिक नहीं है जहर कढ़ने दा। हाँ जी, जिवें सप्प ने वटिया वो जहर जिहड़ा है वह सबक्यूटेनियस टिश्यू च हुंदा है, तो जे तुसीं उत्थे चीरा लाता तो जहर दे फैलन का खतरा वध है, पहली गल। सो चीरा लाना ही नहीं। सैकेंड गल, जे तुसीं सप काटदे आ वो तुहाडे मूँह च आ गया, तो तुहाडे मूँह दे विच कोई ना कोई कट है, तो तुहाडे ते जहर दा असर हो जाएगा, इस करके करन दी बजाय जिहड़ा जहर शरीर च वड़ गया उहनूं एंटी स्नेक वैनम दे नाल न्यूट्रलाइज करना, खत्म करना, वो टीके राही जाना, इंट्रावीनस ग्लूकोज जाना, इस करके डॉक्टर नहीं आ सकता, ओड़ पोड़ ना करो, टाइम ना बर्बाद करो, टाइम ना बर्बाद करो, बिल्कुल जी। ते इहदा अपना दस्सां जिवें कई मरीज हुंदे ने, कोई डायबिटीज़ दा, शुगर दा, कोई ब्लड दा, ते उहनां ते कोई इहदा वक्रा असर हुंदा जां उहनां लई टाइमिंग घट जांदी है बचण दी, ते इस तरह दी गल्लां वी हैगीआं ने जां मैं सही रखी आ? ऐसा कुछ नहीं है, सिर्फ ये गल है कि जी स्नेक ने अपना पूरा जहर पाता तो छोटा बच्चे नूं असर ज्यादा होएगा, क्योंकि उसका बॉडी वेट घट है,
ਲੇਕਿਨ ਐਂਟੀ ਸਨੇਕ ਵੈਨਮ ਦੀ ਡੋਜ਼ ਜਿਹੜੀ ਉਹ ਸੇਮ ਹੁੰਦੀ ਆ, ਭਾਵੇਂ ਬੱਚਾ ਹੈ ਤੇ ਭਾਵੇਂ ਵੱਡਾ। ਜੇ 10 ਵੈਨਮ ਬੱਚੇ ਨੂੰ ਲੱਗਣੀ ਹੈ ਤੇ 10 ਵੱਡੇ ਨੂੰ ਲੱਗਣੀ ਹੈ, ਕਿਉਂਕਿ ਅਸੀਂ ਸਨੇਕ ਸੱਪ ਦੇ ਜ਼ਹਿਰ ਨੂੰ ਨਿਊਟਰਲਾਈਜ਼ ਕਰਨਾ। ਸੋ ਕੋਈ ਵੀ ਬਿਮਾਰੀ ਹੋਏ, ਕੁਛ ਵੀ ਹੋਏ, ਬਚਣਾ ਕਿ ਇਲਾਜ ਲਈ ਪਹੁੰਚੋ, ਵਕਤ ਨਾ ਬਰਬਾਦ ਕਰੋ। ਬਹੁਤ ਬਹੁਤ ਧੰਨਵਾਦ।